بسم الله الرحمن الرحيم. قل إن الخاسرين الذين خسروا أنفسهم وأهليهم يوم القيامة، ألا ذلك هو الخسران المبين. أعوذ بالله من الشيطان الرجيم. بسم الله الرحمن الرحيم. وبه نستعين وهو خير ناصر ومعين. اللهم صل على محمد وآل محمد وعجل فرجهم. ساڈی گفتگو معاد دے ضمن وچ ایمان اور کفر دے بارے ہو رہی آئی. گزشتہ درس وچ استاد شہید مرتضیٰ مطہری رضوان اللہ تعالی علیہ انہاں نے اپنی کتاب عدل الہی دے وچ جتھے ایمان و کفر دی بحث کیتی ہے، اتھے بہت تفصیل دے نال انہاں بہت سارے زاویاں نوں چھیڑیا. استاد شہید مطہری رضوان اللہ تعالی علیہ نے جنہاں نکات نوں تفصیل دے نال بیان کیتا، انہاں دا نچوڑ، خلاصہ اور اختصار تواڈی خدمت دے وچ نکات دی صورت دے وچ عرض ہو رہا. ترے نقطے عرض ہو چکے ہیں، چوتھا نقطہ اے ہے کہ ہر انسان چاہے مومن ہوے چاہے مسلمان ہوے، ہر انسان دے عمل دی ایک آفت ہے، ایک مشکل ہے کہ جڑی آفت اس عمل نو کیا کر دیئے، بالکل ختم کر دین دیئے، اس دا اثر زائل کر دین دیئے. لیکن خصوصاً مسلمان دے عمل دی ایک آفت ہے کہ اگر انسان عمل کردہ ہوئے، مومن مسلمان عمل کردہ ہوئے، لیکن اس دا او انجام دیتا ہویا عمل آفت زدہ ہو ونجے، تا اس عمل دی حیثیت اور اثر کے ہو ویسی ختم ہو ویسی. کیوں؟ اس وجہ تو کہ ہو سکدا کہ ایک انسان، ایک مومن، ایک مسلمان ایک اچھا کام کرے، ایک نیک عمل انجام دےوے، لیکن حقیقت ایمان نو قبول کرن واسطے تیار نہ ہوئے. کیونکہ ہو سکدا ایک ظاہری طور تو مومن ہوئے، اظہار کی تو ہوئے اس زبان دے نال کہ میں اللہ دی وحدانیت نو قبول کرے نا، اور اسی طرح پیغمبر اسلام دی رسالت نو بھی قبول کرے نا، لیکن اس دے باوجود دل نال اس چیز تے ایمان نہ رکھدا ہوئے، اس انسان دا کہ جڑا ظاہری مسلمان ہے، اس انسان دا عمل جڑا ہے او بے اثر ہے، اس تے او فائدہ مترتب ہون والا نہیں، اس دا او اثر ہون والا نہیں جڑا ہونا چاہیدا. کیوں؟ اس وجہ تو کہ دل نال اے اللہ دی وحدانیت نو قبول نہیں کرے دا، انکار کردا، لہذا اے اس دے عمل واسطے سب تو وڈی کی بھی آفت ہے. کیوں؟ در حقیقت اے حقیقت ایمان نو قبول کرن واسطے تیار نہیں ہے، اس دے اندر تسلیم پذیری دی کوئی خصوصیت موجود نہیں ہے، لہذا اس انسان دا عمل کے ہے آفت زدہ، اور اس انسان دے عمل دا کوئی اثر بھی نہیں ہے، چاہے وہ جتنا ہی عمل خیر ہوئے، لیکن آخرت دے وچ اس دے نیک عمل دی کوئی ذرہ برابر حیثیت نہیں ہے. پنجواں نقطہ، ایک انسان کہ جڑا مسلمان ہے، واقعاً مسلمان ہے، لیکن غفلت دے نتیجے شیطان اور شیطانی وساوس دے غلبے دے نتیجے
ਓਕੇ ਕਰਦਾ, ਗੁਨਾਹ ਕਰੇਂਦਾ, ਹੱਤਾ ਬਾਜ਼ ਔਕਾਤ ਗੁਨਾਹ ਕਬੀਰੇ ਵੀ ਕਰ ਬਹਿੰਦਾ। ਇਸ ਇਨਸਾਨ ਨੂੰ ਪਰਵਰਦਿਗਾਰ ਆਲਮ ਇਸ ਦੇ ਗੁਨਾਹ ਦੇ ਬਰਾਬਰ ਅਜ਼ਾਬ ਦੇ ਸੀ, ਸਜ਼ਾ ਦੇ ਸੀ, ਲੇਕਿਨ ਹਮੇਸ਼ਾ ਇਸ ਜਹਨਮ ਵਿੱਚ ਨਹੀਂ ਰਹਿਣਾ, ਬਲਕਿ ਇਹ ਆਪਣੇ ਗੁਨਾਹ ਵਧੀ ਸਜ਼ਾ ਭੁਗਤਣ ਤੋਂ ਬਾਅਦ ਜੰਨਤ ਦੇ ਵਿੱਚ ਚਲਾ ਜਾ ਸੀ। ਲੇਕਿਨ ਮੁਮਕਿਨ ਹੈ ਬਾਜ਼ ਗੁਨਾਹ ਐਸੇ ਹੋਣ ਜਿਸ ਦੀ ਵਜ੍ਹਾ ਤੋਂ ਇਹ ਹਮੇਸ਼ਾ ਅਜ਼ਾਬ ਦੇ ਵਿੱਚ ਰਹੇ। ਜਿਵੇਂ ਅਗਰ ਇਸ ਇੱਕ ਬੇਗੁਨਾਹ ਮੋਮਿਨ ਮੁਸਲਮਾਨ ਦਾ ਕਤਲ ਕੀਤਾ ਤਾਂ ਪਰਵਰਦਿਗਾਰ ਆਲਮ ਇਹਨੂੰ ਹਮੇਸ਼ਾ ਜਹੰਨਮ ਔਰ ਅਜ਼ਾਬ ਦੇ ਵਿੱਚ ਰੱਖ ਸੀ। ਛੇਵਾਂ ਨੁਕਤਾ, ਹੋ ਸਕਦਾ ਇੱਕ ਇਨਸਾਨ ਨਾ ਅੱਲਾਹ 'ਤੇ ਈਮਾਨ ਰੱਖਦਾ ਹੋਵੇ ਔਰ ਨਾ ਹੀ ਕਿਆਮਤ 'ਤੇ ਈਮਾਨ ਰੱਖਦਾ ਹੋਵੇ, ਲੇਕਿਨ ਕੁਛ ਨੇਕ ਔਰ ਅੱਛੇ ਆਮਾਲ ਅੰਜਾਮ ਦਿੰਦਾ ਹੋਵੇ। ਜਿਵੇਂ ਮਿਸਾਲ ਦੇ ਤੌਰ 'ਤੇ ਮਜ਼ਲੂਮਾਂ ਦੀ ਹਿਮਾਇਤ ਕਰਿੰਦਾ ਹੋਵੇ, ਫਕੀਰਾਂ ਦੀ ਮਾਲੀ ਮਦਦ ਕਰਿੰਦਾ ਹੋਵੇ, ਇਹ ਉਹ ਇਨਸਾਨ ਹੈ ਕਿ ਜਿਹੜਾ ਅੱਲਾਹ 'ਤੇ ਈਮਾਨ ਨਹੀਂ ਰੱਖਦਾ, ਕਿਆਮਤ 'ਤੇ ਈਮਾਨ ਨਹੀਂ ਰੱਖਦਾ, ਲੇਕਿਨ ਲਜੂਜ ਵੀ ਨਹੀਂ, ਮੁਆਨਿਦ ਵੀ ਨਹੀਂ, ਢੀਠ ਕਿਸਮ ਦਾ ਵੀ ਨਹੀਂ, ਦੁਸ਼ਮਣ ਐਸਾ ਦੁਸ਼ਮਣ ਨਹੀਂ ਕਿ ਜਿਹੜਾ ਦੀਨ ਦੇ ਮੁਕਾਬਲੇ 'ਚ ਆ ਕੇ ਆਖੇ ਕਿ ਮੈਂ ਇਹ ਦੀਨ ਹੈ ਲੇਕਿਨ ਮੈਂ ਇਸਨੂੰ ਮੰਨਣ ਵਾਸਤੇ ਤਿਆਰ ਨਹੀਂ ਹਾਂ। ਇਹ ਕਾਫਿਰ ਜਿਹੜਾ ਇਸ ਦੇ ਇਸ ਅੱਛੇ ਅਮਲ ਦੀ ਇਹਨੂੰ ਇਹ ਜਜ਼ਾ ਮਿਲ ਸੀ ਕਿ ਇਸਨੂੰ ਜਾਂ ਅਜ਼ਾਬ ਦੇ ਵਿੱਚ ਤਖਫੀਫ ਮਿਲ ਸੀ, ਰਿਆਇਤ ਮਿਲ ਸੀ, ਯਾਨੀ ਅਜ਼ਾਬ ਇਸਦਾ ਕੰਮ ਕਰ ਦਿੱਤਾ ਵੈ ਸੀ, ਜਾਂ ਹੋ ਸਕਦਾ ਬਾਜ਼ ਗੁਨਾਹਾਂ ਦਾ ਅਸਲਨ ਇਸਦਾ ਅਜ਼ਾਬ ਹੀ ਕੇ ਕਰ ਦਿੱਤਾ ਵੰਜੇ, ਖਤਮ ਕਰ ਦਿੱਤਾ ਵੰਜੇ ਇਸ ਦੇ ਅੱਛੇ ਕੰਮ ਦੇ ਨਤੀਜੇ ਦੇ ਵਿੱਚ ਜਿਹੜਾ ਇਸ ਦੁਨੀਆ ਦੇ ਵਿੱਚ ਅੰਜਾਮ ਦਿੱਤਾ। ਸੱਤਵੀਂ ਗੱਲ, ਇਨਸਾਨ ਦੀ ਸਆਦਤ ਔਰ ਇਨਸਾਨ ਦੀ ਸ਼ਕਾਵਤ ਔਰ ਬਦਬਖਤੀ, ਇਹ ਨਤੀਜਾ ਹੈ ਇਨਸਾਨ ਦੇ ਦੁਨਿਆਵੀ ਆਮਾਲ ਦਾ। ਕਿਉਂਕਿ ਪਹਿਲੇ ਦਰਸਾਂ ਦੇ ਵਿੱਚ ਇਹ ਗੱਲ ਅਰਜ਼ ਹੋਈ ਹੈ ਕਿ ਦੁਨੀਆ ਔਰ ਆਖਰਤ ਦਾ ਹਕੀਕੀ ਰਬਤ ਹੈ, ਜੋ ਅਮਲ ਇਨਸਾਨ ਇਸ ਦੁਨੀਆ ਦੇ ਵਿੱਚ ਅੰਜਾਮ ਦੇ ਸੀ, ਇਸੀ ਅਮਲ ਦੀ ਹਕੀਕੀ ਸੂਰਤ ਉਹ ਕਿਆਮਤ ਦੇ ਵਿੱਚ ਮੁਲਾਹਿਜ਼ਾ ਕਰੇ ਸੀ, ਆਪਣੀ ਅੱਖੀ ਨਾਲ ਵੇਖ ਸੀ। ਜਿਵੇਂ ਮਿਸਾਲ ਦਿੱਤੀ ਹੈ ਕੁਰਾਨ ਮਜੀਦ ਦੀ ਉਸ ਆਇਤ ਦੀ ਕਿ ਜਿਸ ਦੇ ਵਿੱਚ ਇਹ ਆਖਿਆ ਜਾ ਰਿਹਾ ਕਿ ਅਗਰ ਇੱਕ ਇਨਸਾਨ ਮਜ਼ਲੂਮ ਦਾ ਮਾਲ ਖਾ ਰਿਹਾ ਜ਼ੁਲਮ ਦੇ ਨਾਲ, ਯਤੀਮ ਦਾ ਮਾਲ ਇੱਕ ਅਗਰ ਖਾ ਰਿਹਾ ਜ਼ੁਲਮ ਦੇ ਨਾਲ, ਤਾਂ ਇਹ ਮਾਲ ਨਹੀਂ ਖਾ ਰਿਹਾ, ਹਕੀਕਤ ਦੇ ਵਿੱਚ ਅੱਗ ਆਪਣੇ ਪੇਟ ਵਿੱਚ ਪਾ ਰਿਹਾ, ਅਗਰਚੇ ਇਸ ਦੁਨੀਆ ਦੇ ਵਿੱਚ ਇਹਦੀ ਅੱਖੀ 'ਤੇ ਪਰਦਾ ਪਿਆ ਹੋਇਆ, ਉਹ ਅੱਗ ਨਹੀਂ ਵੇਖ ਰਿਹਾ, ਲੇਕਿਨ ਕਿਆਮਤ ਦੇ ਵਿੱਚ ਇਹ ਇਸੀ ਅੱਗ ਨੂੰ ਕੀ ਕਰੇ ਸੀ, ਮੁਲਾਹਿਜ਼ਾ ਕਰੇ ਸੀ। ਅੱਠਵੀਂ ਗੱਲ, ਇਸਲਾਮ ਦੀ ਨਿਗਾਹ ਦੇ ਵਿੱਚ ਇਸ ਨੁਕਤੇ ਨੂੰ ਜ਼ਿਆਦਾ ਜ਼ਰਾ ਦਿੱਕਤ ਨਾਲ ਸੁਣਨਾ। ਇਸਲਾਮ ਦੀ ਨਿਗਾਹ ਦੇ ਵਿੱਚ ਫਕਤ ਅੱਛਾ ਅਮਲ ਕਰਨਾ ਕਾਫੀ ਨਹੀਂ, ਜਿਵੇਂ ਉਸ ਚੀਜ਼ ਦੀ ਮਿਸਾਲ ਦਿੱਤੀ ਹੈ ਕਿ ਜਿਹਦੇ ਵਿੱਚ ਇਹ ਨੁਕਤਾ ਉਠਾਇਆ ਗਿਆ ਹੈ ਕਿ ਬਹੁਤ ਸਾਰੇ ਲੋਕ ਮੁਸਲਮਾਨ ਨਹੀਂ ਹਨ, ਮੋਮਿਨ ਨਹੀਂ ਹਨ, ਲੇਕਿਨ ਅੱਛੇ ਆਮਾਲ ਕਰਿੰਦੇ ਹਨ, ਆਏ ਇਹਨਾਂ ਨੂੰ ਇਹਨਾਂ ਦੇ ਆਮਾਲ ਦਾ ਬਦਲਾ ਦਿੱਤਾ ਵੈਸੀ ਜਾਂ ਨਹੀਂ, ਆਏ ਖੁਦਾ ਦੀ ਬਾਰਗਾਹ 'ਚ ਇਹਨਾਂ ਦਾ ਅਮਲ ਕਾਬਲੇ ਕਬੂਲ ਹੈ ਜਾਂ ਨਹੀਂ ਹੈ। ਦਾ ਅਮਲ ਖੁਦਾ ਦੀ ਬਾਰਗਾਹ ਕਾਬਲੇ ਕਬੂਲ ਨਹੀਂ ਹੈ, ਕਿਉਂ? ਇਸਲਾਮ ਦੇ ਵਿੱਚ ਸ਼ਰਤ ਹੈ, ਜਿੱਥੇ ਅਮਲ ਅੱਛਾ ਹੋਵੇ, ਜਿੱਥੇ ਅਮਲ ਹਸਨ ਔਰ ਨੇਕ ਹੋਵੇ, ਉੱਥੇ ਅਮਲ ਕਰਨ ਵਾਲੇ ਦੀ ਨੀਅਤ ਵੀ ਕੀ ਹੋਵੇ? ਖੁਦਾਈ ਨੀਅਤ ਹੋਵੇ, ਅੱਲਾਹ 'ਤੇ ਈਮਾਨ ਰੱਖਦਾ ਹੋਵੇ, ਆਖਰਤ 'ਤੇ ਈਮਾਨ ਰੱਖਦਾ ਹੋਵੇ, ਅੰਬੀਆ 'ਤੇ ਈਮਾਨ ਰੱਖਦਾ ਹੋਵੇ, ਔਰ ਜੋ ਅਮਲ ਕਰੇ ਅੱਲਾਹ ਦੇ ਵਾਸਤੇ ਕਰੇ, ਇਖਲਾਸ ਦੇ ਨਾਲ ਕਰੇ, ਕੁਰਬਤਨ ਇਲੱਲਾਹ ਦੀ ਨੀਅਤ ਨਾਲ ਅਗਰ ਕਰੇ, ਤਾਂ ਇਹ ਸ਼ਰਤ ਹੈ ਉਸਦੇ ਅਮਲ ਦੇ ਕਬੂਲ ਹੋਣ ਦੀ। ਨਵਾਂ ਨੁਕਤਾ, ਆਯਾਤ ਔਰ ਰਿਵਾਇਤ ਕਿ ਜਿਹਨਾਂ ਦੇ ਵਿੱਚ ਆਖਿਆ ਗਿਆ ਕਿ ਉਹ ਮੁਨਕਿਰ ਮਾਦ ਔਰ ਮੁਨਕਿਰ ਕਿਆਮਤ ਔਰ ਮੁਨਕਿਰ ਇਮਾਮਤ ਔਰ ਨਬੂਵਤ, ਕਿ ਜਿਹਨਾਂ ਦਾ ਅਮਲ ਮੁਮਕਿਨ ਕੁਝ ਅਸਰ ਰੱਖੇ ਕਿਆਮਤ ਦੇ ਵਿੱਚ, ਇੱਥੇ ਉਹ ਮੁਨਕਿਰੀਨ ਮੁਰਾਦਨ ਕਿ ਜਿਹੜੇ ਕਾਸਿਰ ਹਨ, ਮੁਕੱਸਰ ਨਾ, ਜਿਹੜੇ ਮੁਕੱਸਰ ਹਨ, ਜਿਵੇਂ ਅਰਜ਼ ਕੀਤਾ ਹੈ ਕਿ ਜਿਹੜੇ ਆਮਦਨ ਜਾਣ ਬੁੱਝ ਕੇ ਹੱਕ ਨੂੰ ਸਮਝ ਕੇ ਕਬੂਲ ਨਹੀਂ ਕਰੇਂਦੇ ਜਾਂ ਹੱਕ ਵਾਸਤੇ ਸਾਈ ਉਹ ਕੋਸ਼ਿਸ਼ ਨਹੀਂ ਕਰੇਂਦੇ, ਇਹਨਾਂ ਦੇ ਅਮਲ ਦਾ ਕਿਸੇ ਤਰ੍ਹਾਂ ਕੋਈ ਅਸਰ ਕਿਆਮਤ ਦੇ ਵਿੱਚ
ਨਾ ਹੋ ਸੀ। ਲੇਕਿਨ ਉਹ ਲੋਕ ਜਿਹਨਾਂ ਹੱਕ ਵਾਸਤੇ ਕੋਸ਼ਿਸ਼ ਕੀਤੀ ਉਹਨਾਂ ਨੂੰ ਸਮਝ ਨਹੀਂ ਆਈ, ਹੱਕ ਤੱਕ ਪਹੁੰਚ ਨਹੀਂ ਸਕੇ, ਆਪਣੀ ਉਸ ਸੱਚੀ ਨੀਅਤ ਨਾਲ ਕੋਸ਼ਿਸ਼ ਕੀਤੀ ਜਾਂ ਹੱਕ ਉਸ ਤੱਕ ਨਹੀਂ ਪਹੁੰਚਿਆ, ਇਹਨਾਂ ਦੇ ਆਮਾਲ ਇਹਨਾਂ ਦਾ ਅਸਰ ਹੋ ਸੀ ਕਿਆਮਤ ਦੇ ਵਿੱਚ। ਔਰ ਕੁਰਾਨ ਦੀ ਨਿਗਾਹ ਦੇ ਵਿੱਚ ਇਹਨਾਂ ਨੂੰ ਮੁਸਤਜ਼ਅਫ ਆਖਿਆ ਗਿਆ, ਜਿਵੇਂ ਅਰਜ਼ ਹੋਇਆ ਸੂਰੇ ਨਿਸਾ ਆਇਤ ਨੰਬਰ 97, 98, 99 ਔਰ ਸੂਰੇ ਤੌਬਾ ਆਇਤ ਨੰਬਰ 106। ਇਹਨਾਂ ਚਾਰ ਆਯਾਤ ਦੀ ਰੋਸ਼ਨੀ ਦੇ ਵਿੱਚ ਕੁਛ ਅਫਰਾਦ ਕਾਸਿਰ ਔਰ ਮੁਸਤਜ਼ਅਫ ਸ਼ੁਮਾਰ ਕੀਤੇ ਗਏ ਹਨ ਕਿ ਇਹਦਾ ਬਿਹਤਰੀਨ ਮਿਸਦਾਕ ਤਿੰਨ ਅਫਰਾਦ ਹਨ। ਤਿੰਨ ਕਿਸਮ ਦੇ ਅਫਰਾਦ ਨੂੰ ਤੁਸੀਂ ਆਖ ਸਕਦੇ ਹੋ ਇਹ ਮੁਸਤਜ਼ਅਫ ਹਨ, ਔਰ ਇਹ ਉਹ ਅਫਰਾਦ ਹਨ ਜਿਨ੍ਹਾਂ ਨੂੰ ਕੁਰਾਨ ਆਖਿਆ ਮੁਰਜੂਨਾ ਲੈ ਅਮਰਿੱਲਾ, ਯਾਨੀ ਅੱਲਾਹ ਦੇ ਅਮਰ, ਅੱਲਾਹ ਦੀ ਰਹਿਮਤ ਔਰ ਅੱਲਾਹ ਦੀ ਹਿਕਮਤ 'ਤੇ ਉਮੀਦਵਾਰ ਹਨ। ਪਹਿਲੇ ਉਹ ਅਫਰਾਦ ਕਿ ਜਿਹੜੇ ਇਲਾਕਾਈ ਏਤਬਾਰ ਨਾਲ ਇੱਕ ਐਸੇ ਇਲਾਕੇ ਦੇ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਹਨ ਕਿ ਜਿੱਥੇ ਅਜੇ ਤੱਕ ਹੱਕ ਨਹੀਂ ਪਹੁੰਚਿਆ। ਸ਼ਾਇਦ ਇਹ ਸੁਣਨ ਵਾਲਿਆਂ ਵਾਸਤੇ ਥੋੜ੍ਹੇ ਦੇ ਤਾਅਜੁਬ ਆਵਰ ਹੋਵੇ, ਲੇਕਿਨ ਨਾ, ਵਾਕਈਅਤ ਔਰ ਹਕੀਕਤ ਇਹ ਕਿ ਅੱਜ ਵੀ ਦੁਨੀਆ ਦੇ ਵਿੱਚ ਐਸੇ ਖਿੱਤੇ, ਐਸੇ ਮਮਾਲਿਕ ਮੌਜੂਦ ਹਨ ਕਿ ਜਿਨ੍ਹਾਂ ਮਮਾਲਿਕ 'ਚ ਜ਼ਿੰਦਗੀ ਬਸਰ ਕਰਨ ਵਾਲੇ ਲੋਕਾਂ ਤੱਕ ਹੱਕ ਅਜੇ ਤੱਕ ਨਹੀਂ ਪਹੁੰਚਿਆ। ਅਗਰ ਇਹ ਲੋਕ ਇਸੀ ਕੁਫਰ ਦੀ ਹਾਲਤ ਵਿੱਚ ਦੁਨੀਆ ਤੋਂ ਚਲੇ ਜਾਂਦੇ ਹਨ ਤਾਂ ਇਹ ਮੁਸਤਜ਼ਅਫ ਹਨ, ਕੁਰਾਨ ਦੀ ਨਿਗਾਹ 'ਚ ਮੁਰਜੂਨਾ ਲੈ ਅਮਰਿੱਲਾ ਹਨ। ਦੂਸਰੇ ਉਹ ਅਫਰਾਦ ਕਿ ਜਿਹੜੇ ਕੁਰਾਨ ਦੀ ਨਿਗਾਹ ਦੇ ਵਿੱਚ ਮੁਸਤਜ਼ਅਫ ਹਨ, ਉਹ ਬੱਚੇ, ਉਹ ਕਾਫਿਰ ਬੱਚੇ ਜਾਂ ਉਹ ਪਾਗਲ ਜਿਹੜੇ ਸ਼ੁਰੂ ਤੋਂ ਹੀ ਕਹੇ ਹਨ, ਜਾਂ ਪਾਗਲ ਪੈਦਾ ਹੋਏ ਹਨ ਜਾਂ ਬਲੂਗ ਤੋਂ ਪਹਿਲੇ ਹੀ ਕਹੇ ਹਨ ਪਾਗਲ ਹੋਏ ਹਨ, ਔਰ ਇਸੀ ਪਾਗਲ ਪੰਨੇ ਦੇ ਵਿੱਚ ਕਿ ਹੋਏ ਮਰ ਗਏ ਹਨ, ਜਾਂ ਉਸੀ ਬਚਗਾਨਾ ਹਾਲਤ ਦੇ ਵਿੱਚ ਕਿ ਹੋਏ ਮਰ ਗਏ ਹਨ, ਇਹ ਕੁਫਾਰ ਵੀ ਕਿ ਇਹਨ ਮੁਸਤਜ਼ਅਫ ਹਨ। ਤੀਸਰੇ ਉਹ ਕੁਫਾਰ ਕਿ ਜਿਹੜੇ ਜਹਲੇ ਮੁਰੱਕਬ ਦਾ ਸ਼ਿਕਾਰ ਹਨ, ਇਹ ਵੀ ਇੱਕ ਇਸਤਲਾਹ ਹੈ, ਇਸਤਲਾਹ ਸੁਣ ਕੇ ਘਬਰਾਉਣਾ ਨਹੀਂ ਬਲਕਿ ਇਸ ਦੀ ਵਜ਼ਾਹਤ ਵੀ ਸੁਣ ਲਓ। ਜਹਲੇ ਮੁਰੱਕਬ ਇਹ ਉਹਨਾਂ ਅਫਰਾਦ ਨੂੰ ਆਖਿਆ ਜਾਂਦਾ ਕਿ ਜਿਹੜੇ ਇੱਕ ਨਜ਼ਰੀਏ 'ਤੇ, ਇੱਕ ਆਈਡੀਆਲੋਜੀ 'ਤੇ, ਇੱਕ ਤਫੱਕੁਰ 'ਤੇ ਔਰ ਇੱਕ ਮਕਤਬ 'ਤੇ ਈਮਾਨ ਰੱਖਦੇ ਹਨ, ਯਕੀਨ ਰੱਖਦੇ ਹਨ, ਅਗਰ ਐਸੇ ਲੋਕਾਂ ਤੱਕ ਇਸਲਾਮ ਦਾ ਪੈਗਾਮ ਪਹੁੰਚੇ, ਮਸਲਨ ਇੱਕ ਇਨਸਾਨ ਹੈ ਉਹ ਹਿੰਦੂਇਜ਼ਮ 'ਤੇ ਯਕੀਨ ਰੱਖਦਾ, ਇੱਕ ਇਨਸਾਨ ਹੈ ਬੁਦਾਈ ਹੈ ਠੀਕ ਹੈ ਬੁੱਧਿਜ਼ਮ 'ਤੇ ਯਕੀਨ ਰੱਖਦਾ, ਇੱਕ ਇਨਸਾਨ ਈਸਾਈ ਹੈ ਔਰ ਈਸਾਈਅਤ 'ਤੇ ਯਕੀਨ ਰੱਖਦਾ, ਅਗਰ ਐਸੇ ਅਫਰਾਦ ਤੱਕ ਇਸਲਾਮ ਦਾ ਪੈਗਾਮ ਪਹੁੰਚੇ ਲੇਕਿਨ ਇਸ ਦੇ ਬਾਵਜੂਦ ਉਹ ਇਹ ਆਖਣ ਕਿ ਨਾ, ਜਿਸ ਨਜ਼ਰੀਏ ਨੂੰ ਮੈਂ ਮੰਨਦਾ, ਜਿਸ ਫਿਕਰ ਔਰ ਜਿਸ ਤਫੱਕੁਰ ਨੂੰ ਮੈਂ ਮੰਨਦਾ, ਆ ਕੇ 100% ਉਸ 'ਤੇ ਯਕੀਨ ਰੱਖ ਦੇਵੇ ਕਿ ਇਹ ਹੀ ਸਹੀ ਹੈ, ਇੱਕ ਜ਼ਰਾ ਬਰਾਬਰ ਵੀ ਇਹਤਮਾਲ ਨਾ ਦੇਵੇ ਕਿ ਮੁਮਕਿਨ ਹੈ ਇਸ ਦੇ ਵਿੱਚ ਗਲਤੀ ਹੋਵੇ, ਮੁਮਕਿਨ ਹੈ ਮੈਂ ਗਲਤ ਨਜ਼ਰੀਏ 'ਤੇ ਹੋਵਾਂ, ਨਾ, ਆ ਕੇ ਕਿ ਮੈਂ ਜਿਸ ਨਜ਼ਰੀਏ ਨੂੰ ਮੰਨਦਾ, ਜਿਸ ਨਜ਼ਰੀਏ ਨੂੰ ਕਬੂਲ ਕਰਦਾ, ਇਹ 100% ਠੀਕ ਹੈ ਔਰ ਇਸਲਾਮ ਦਾ ਪੈਗਾਮ ਜਿਹੜਾ ਇਸਦੇ ਕੰਨਾਂ ਤੱਕ ਪਹੁੰਚਿਆ ਉਸ ਦੇ ਬਾਰੇ ਜ਼ਰਾ ਬਰਾਬਰ ਵੀ ਉਸਦੇ ਹੱਕ ਹੋਣ ਦੇ ਬਾਰੇ ਇਹਤਮਾਲ ਨਾ ਦੇਂਦਾ ਹੋਵੇ, ਇਹ ਇਨਸਾਨ ਹੈ ਜਾਹਲੇ ਮੁਰੱਕਬ, ਯਾਨੀ ਜਾਹਲੇ ਮੁਰੱਕਬ ਯਾਨੀ ਦੋ ਜਹਾਲਤਾਂ ਦਾ ਸ਼ਿਕਾਰ ਹੈ, ਇੱਕ ਗਲਤ ਰਸਤੇ 'ਤੇ ਔਰ ਇਹ ਇੱਕ ਦੀ ਜਹਾਲਤ ਹੈ ਕਿਉਂਕਿ ਇਸਨੂੰ ਹੱਕ ਦਾ ਪਤਾ ਨਹੀਂ ਗਲਤ ਰਸਤੇ 'ਤੇ। ਦੂਸਰੀ ਜਹਾਲਤ ਇਸਦੀ ਕਹੇ ਕਿ ਗਲਤ ਰਸਤੇ 'ਤੇ ਔਰ ਉਸ ਗਲਤ ਰਸਤੇ ਨੂੰ ਹੱਕ ਸਮਝ ਰਿਹਾ, ਬਸ ਇਹ ਦੋ ਜਹਾਲਤਾਂ ਦਾ ਸ਼ਿਕਾਰ ਹੈ, ਮੁਰੱਕਬ ਤਰਕੀਬ ਸ਼ੁਦਾ, ਯਾਨੀ ਜਿੱਥੇ ਦੋ ਜਹਾਲਤਾਂ, ਇੱਕ ਹੱਕ 'ਤੇ ਨਹੀਂ ਔਰ ਦੂਸਰਾ ਉਸ ਨਾ ਹੱਕ ਚੀਜ਼ ਨੂੰ ਹੱਕ ਸਮਝ ਕੇ 100% ਉਸ 'ਤੇ ਕੀ ਰੱਖਿਆ ਹੋਇਆ, ਇਸ ਯਕੀਨ ਰੱਖਿਆ ਹੋਇਆ, ਐਸਾ ਇਨਸਾਨ ਵੀ ਇਹਨਾਂ ਚਾਰ ਆਯਾਤ ਦੀ ਰੋਸ਼ਨੀ ਦੇ ਵਿੱਚ ਮੁਸਤਜ਼ਅਫ ਇਨਸਾਨ ਹੈ ਕਿ ਇਹ ਵੀ ਖੁਦਾਵੰਦ ਮੁਤਾਲ ਦੀ ਬਖਸ਼ਿਸ਼ ਦਾ ਉਮੀਦਵਾਰ ਹੈ। ਲੇਕਿਨ ਇਹ ਇੰਝ ਨਹੀਂ ਕਿ ਜਾਣਬੁੱਝ ਕੇ ਹੱਕ ਨੂੰ ਕਬੂਲ ਨਹੀਂ ਕਰ ਰਿਹਾ, ਨਾ, ਬਲਕਿ ਜਿਸ ਨਜ਼ਰੀਏ ਨੂੰ ਮੰਨਦਾ ਉਸ ਨਜ਼ਰੀਏ 'ਤੇ ਆਦਾ ਇਹ ਹੱਕ ਹੈ, ਯਾਨੀ ਮੇਰੀ ਨਜ਼ਰ ਦੇ ਵਿੱਚ ਮੇਰੀ ਉਹਨਾਂ ਤਫੱਕੁਰਾਤ ਔਰ ਸੋਚ ਤੋਂ ਬਾਅਦ ਇਹ ਹੱਕ ਹੈ ਕਿ ਜਿਹੜਾ ਮੈਂ ਮੰਨਿਆ ਹੋਇਆ, ਲਿਹਾਜ਼ਾ ਇਹ ਇਨਸਾਨ ਵੀ ਕਿ ਮੁਸਤਜ਼ਅਫ ਹੈ। ਇੰਝ ਨਹੀਂ ਕਿ ਇਹਦੇ ਕੋਲ ਕੋਈ ਦਲੀਲ ਨਾ ਹੋਵੇ, ਬਗੈਰ ਦਲੀਲ ਦੇ ਆਖੇ ਜੀ ਮੇਰਾ ਨਜ਼ਰੀਆ ਹੱਕ ਹੈ, ਮੇਰੀ ਆਈਡੀਆਲੋਜੀ ਹੱਕ ਹੈ, ਨਾ, ਆਪਣੇ ਜਿਸ ਮਕਤਬ ਨੂੰ ਕਬੂਲ ਕਰੇਂਦਾ ਉਸ 'ਤੇ ਦਲੀਲ ਵੀ ਰੱਖਦਾ ਹੋਵੇ, ਅਗਰ ਤਾਂ ਉਹਦਾ ਮਕਤਬ ਗਲਤ ਹੀ ਕਿਉਂ ਨਹੀਂ, ਅਗਰ ਉਸ ਗਲਤ ਮਕਤਬ 'ਤੇ ਦਲੀਲ ਰੱਖਦਾ ਹੋਵੇ ਔਰ ਉਸਦੀ ਨਿਗਾਹ 'ਚ ਇਹ ਬਿਲਕੁਲ ਠੀਕ ਹੋਵੇ ਆਪਣੀ ਦਲੀਲ ਦੀ ਬੁਨਿਆਦ 'ਤੇ
ਔਰ ਇਸਲਾਮ ਦੇ ਬਾਰੇ ਜ਼ਰਾ ਬਰਾਬਰ ਵੀ ਇਹਤਮਾਲ ਸਹੀ ਹੋਣ ਦਾ ਨਾ ਦਿੰਦਾ ਹੋਵੇ, ਇਹ ਜਾਹਿਲੇ ਮੁਰੱਕਬ ਹੈ। ਔਰ ਉਸਤਾਦ ਸ਼ਹੀਦ ਮੁਰਤਜ਼ਾ ਮੁਤਾਹਰੀ ਫਰਮਾਉਂਦੇ ਨੇ ਕਿ ਕੁਰਾਨ ਦੀ ਇਹਨਾਂ ਚਾਰ ਆਇਤਾਂ ਦੀ ਰੋਸ਼ਨੀ ਦੇ ਵਿੱਚ ਇਹ ਵੀ ਅੱਲਾਹ ਦੀ ਬਖਸ਼ਿਸ਼ ਦੀ ਉਮੀਦ ਰੱਖੇ। ਖੂਬ, ਇੱਕ ਹੋਰ ਨੁਕਤਾ ਉਸਤਾਦ ਸ਼ਹੀਦ ਮੁਰਤਜ਼ਾ ਮੁਤਾਹਰੀ ਇਹ ਬਿਆਨ ਫਰਮਾਉਂਦੇ ਨੇ ਕਿ ਇਨਸਾਨ ਦੀ ਈਮਾਨ ਨੂੰ ਔਰ ਇਨਸਾਨ ਦੇ ਅੰਦਰ ਨੂੰ ਅਸੀਂ ਤਸ਼ਖੀਸ ਨਾ ਦੇ ਸਕਦੇ। ਕਿਉਂ? ਅਸਾਂ ਇਨਸਾਨ ਦਾ ਜ਼ਾਹਿਰ ਵੇਖਦੇ ਪਏ ਹਾਂ, ਇਨਸਾਨ ਦੇ ਅੰਦਰ ਦੀ ਹਕੀਕਤ ਅੱਲਾਹ ਤਬਾਰਕ ਵਤਾਲਾ ਜਾਣਦਾ। ਲਿਹਾਜ਼ਾ ਉਸਦੇ ਉਸ ਈਮਾਨ ਦਾ ਜੋ ਦਰਜਾ ਹੈ ਪਰਵਰਦਿਗਾਰ ਆਲਮ ਉਸਨੂੰ ਉਸ ਦਰਜੇ ਦੇ ਮੁਤਾਬਿਕ ਸਾਦਤ ਖੁਸ਼ਬਖਤ ਕਰੇ ਸੀ। ਔਰ ਜਿਹੜਾ ਉਸ ਹਕੀਕਤ ਔਰ ਅੰਦਰੂਨੀ ਹਕੀਕਤ ਦੇ ਇਤਬਾਰ ਨਾਲ ਜਿਤਨਾ ਕਾਫਿਰ ਹੈ, ਜਿਤਨਾ ਬਦਬਖਤ ਔਰ ਸ਼ਕੀ ਹੈ, ਅਗਰਚੇ ਜ਼ਾਹਰੀ ਤੌਰ 'ਤੇ ਇਸਲਾਮ ਦਾ ਨਾਰਾ ਲੈਂਦਾ ਲੇਕਿਨ ਅੰਦਰੂਨੀ ਤੌਰ 'ਤੇ ਮੁਨਾਫਿਕ ਹੈ ਔਰ ਉਸ ਹਕੀਕਤ ਨੂੰ ਕਬੂਲ ਨਹੀਂ ਕਰੇਂਦਾ, ਪਰਵਰਦਿਗਾਰ ਆਲਮ ਉਸਦੀ ਉਸ ਅੰਦਰੂਨੀ ਹਕੀਕਤ ਦੇ ਮੁਤਾਬਿਕ ਹੀ ਕਿਆਮਤ ਦੇ ਵਿੱਚ ਉਸਨੂੰ ਸ਼ਕੀ ਔਰ ਬਦਬਖਤ ਕਰੇ ਸੀ। ਉਸ ਦੇ ਮੁਤਾਬਿਕ ਪਰਵਰਦਿਗਾਰ ਆਲਮ ਉਸਨੂੰ ਉਹ ਦਰਕਾਤ ਦੇ ਵਿੱਚੋਂ ਉਹ ਮਰਤਬਾ ਔਰ ਮਕਾਮ ਅਤਾ ਕਰੇ ਸੀ ਕਿ ਇੱਥੇ ਸਾਡੀ ਇਹ ਈਮਾਨੋ ਕੁਫਰ ਦੀ ਔਰ ਇਸ ਸਾਦਤ ਓ ਖੁਸ਼ਬਖਤੀ ਔਰ ਸ਼ਕਾਵਤ ਓ ਬਦਬਖਤੀ ਦੀ ਬਹਿਸ ਖਤਮ ਹੋ ਰਹੀ ਹੈ, ਲੇਕਿਨ ਮਾਦ ਔਰ ਕਿਆਮਤ ਦੀ ਬਹਿਸ ਇਸੀ ਤਰ੍ਹਾਂ ਅੱਗਾਂ ਜਾਰੀ ਹੈ ਕਿ ਜਿਹੜੇ ਅਗਲੇ ਦਰਸ ਦੇ ਵਿੱਚ ਇਨਸ਼ਾਅੱਲਾ ਤੁਹਾਡੀ ਖਿਦਮਤ ਦੇ ਵਿੱਚ ਅਰਜ਼ ਹੋ ਸੀ। ਵਸਲਾਮੁ ਅਲੈਕੁਮ ਵਰਹਿਮਤੁਲਾਹਿ ਵਬਰਕਾਤੁਹ। رَبَّنَا يَا رَبَّنَا يَا رَبَّنَا يَا رَبَّنَا وَاغْفِرْ لَنَا وَارْحَمْنَا يَا رَبَّنَا رَبَّنَا يَا رَبَّنَا يَا رَبَّنَا وَاغْفِرْ لَنَا وَارْحَمْنَا يَا رَبَّنَا يَا رَبَّنَا رَبَّنَا يَا رَبَّنَا يَا رَبَّنَا وَاغْفِرْ لَنَا وَارْحَمْنَا يَا رَبَّنَا رَبَّنَا يَا رَبَّنَا يَا رَبَّنَا يَا رَبَّنَا